स्कूल सही तरह तुर रही है, कोई कंप्यूटर है, कोई अच्छे मास्टर है, जिन्नियां यूनिवर्सिटी हैं, गुरु नानक साहब की यूनिवर्सिटी, लुधियाने की यूनिवर्सिटी, पंजाबी यूनिवर्सिटी पटियाले, पंजाब यूनिवर्सिटी चंडीगढ़, इत्थे पेंडू विद्यार्थी कोई भी नहीं है, सारे बाहर दे, मद्रास, बंबई, कलकत्ते, बिहार, यूपी तो आते हैं। फिर साडा भविख की है जे नशे ते पढ़ाई तो वांझा हो जाईदा है, ता तीजी गल डराउण धमकाउण दे लई सिख कौम दे उत्ते नसलकुशी कतलेआम कराया है। साध संगत जी, दिल्ली हिंदू राष्ट्र की राजधानी है, उत्थे 1984 दे विच 20,000 सिख मारिया गया। रिकॉर्ड दसदे है कि किसे सिख का पोस्टमार्टम नहीं किया गया, सरकार नू कोई पता नहीं कि सिखा का संस्कार किथे किया गया, कोई रिकॉर्ड नहीं खजाने दे किन्ने पैसे लकड़ां दे लई खरीदे गए, कोई रिकॉर्ड नहीं कि इन्हां दा पाठ किथे किया गया, भोग किथे पाए गए। इत्थे खालड़े ने दस्या अनपछातियां लाशां दा, उस नूं बेचारे नूं शहीद कर दिता। साध संगत जी, की मुल है सिख दा? तुहाडा सरदार प्रकाश सिंह बादल चीफ मिनिस्टर है, सरदार मनमोहन सिंह प्राइम मिनिस्टर है, और पब्बा भार हुण कैप्टन अमरिंदर सिंह है। एक कोई सिख मसले कदे चक सकदे है? इन्हां ने सिर्फ करप्शन रिश्वतखोरी करनी है। अज अमरिंदर पिस्ते भी, बादल परिवार के उत्ते भी रिश्वतखोरी के केस चल रहे हैं। वो सिखो साड़ी कादी जिंदगी है, शाहूकार फैक्ट्रिया के विच्चों सारी अपनी जहरीली गंदगी साडे दरियावां ते साडियां नहरां दे विच सिट रहे हैं। यूरेनियम जिदे नाल परमाणु हथियार बनते हैं वो दरियावां दे पानी च आ गए हैं। होर कई इहो जे पदार्थ जिदे नाल पीलिया ते कैंसर हो रहा है। अज हजारां दी तादाद दे विच सिखां दे कोले कोई हस्पताल नहीं जिथे साडा कैंसर पीलिए दा इलाज हो सके। किसे चीफ मिनिस्टर ने कदे सोचिया ही नहीं कि इत्थे असी कुछ बना दिए। अज जे सानू कैंसर हो जे, बठिंडे तो गड्डी फड़ी दी है राजस्थान च बीकानेर दी, उत्थे किसे धनी लालिया ने कैंसर दा हस्पताल बनाया। जेड़ी गड्डी बीकानेर तो बठिंडे नूं चलदी है उहदा नां ही कैंसर एक्सप्रेस रखता है। ते माता सुरिंदर कौर, बुजुर्ग माता नूं कैंसर हो गया, बादल साहब उन्हां नूं अमरीका लेके गए है। साबका चीफ मिनिस्टर हरचरण सिंह बराड़, उसके लड़के एमएलए कवलजीत सिंह बराड़, उस नूं कैंसर है, वो भी अमरीका दे उसे हस्पताल दे विच दाखल है।
ਜਿੱਥੇ ਹੁਣ ਮਾਤਾ ਸੁਰਿੰਦਰ ਕੌਰ ਜੀ ਨੂੰ ਦਾਖਲ ਕੀਤਾ, ਜ਼ੋਰਾ ਸਿੰਘ ਬਰਾ, ਜ਼ੋਰਾ ਸਿੰਘ ਮਾਨ ਜਿਨ੍ਹੇ ਮੁੱਢ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸੇਵਾ ਕੀਤੀ, ਉਹਨੂੰ ਟਿਕਟ ਨਹੀਂ ਦਿੱਤੀ, ਉਹਨੂੰ ਕੈਂਸਰ ਹੋ ਗਿਆ, ਉਸ ਨੂੰ ਕਿਤੇ ਨਹੀਂ ਭੇਜਿਆ ਇਲਾਜ ਦੇ ਲਈ। ਮੇਰੀ ਵੱਡੀ ਭੈਣ ਨੂੰ ਕੈਂਸਰ ਹੈ, ਤੁਹਾਡੇ ਵਿੱਚੋਂ ਵੀ ਕਈਆਂ ਦੇ ਵਿੱਚ ਇਹ ਬਿਮਾਰੀ ਟੱਬਰਾਂ 'ਚ ਆ ਗਈ ਹੈ, ਪਰ ਇੱਥੇ ਸਾਡੇ ਪੰਜਾਬ ਦੇ ਵਿੱਚ ਸਾਡੇ ਲਈ ਕੋਈ ਇਲਾਜ ਨਹੀਂ ਹੈ। ਸਿਰਫ ਚੀਫ ਮਿਨਿਸਟਰਾਂ ਦੇ ਟੱਬਰ ਉੱਥੇ ਜਾ ਸਕਦੇ ਆ। ਕਿੰਨਾ ਖਰਚਾ, ਅਰਬਾਂ ਰੁਪਇਆ ਖਰਚ ਕਰ ਦਿੱਤਾ ਇਹਨਾਂ ਲੋਕਾਂ ਨੇ, ਤੇ ਅੱਜ ਤਰਨ ਤਾਰਨ ਨੂੰ 150 ਕਰੋੜ ਰੁਪਈਆ ਦਿੱਤਾ ਸੀ, ਕੋਈ ਗਲੀ ਪੱਕੀ ਨਹੀਂ ਹੋਈ, ਸਾਰਾ ਪੈਸਾ ਛੱਕ ਗਏ ਹੈ। ਸੈਂਟਰ ਨੇ 800 ਕਰੋੜ ਰੁਪਈਆ ਜ਼ਿਮੀਦਾਰਾਂ ਨੂੰ ਮੁਆਵਜ਼ੇ ਲਈ ਦਿੱਤਾ ਸੀਗਾ, ਉਹ ਕੋਈ ਜ਼ਿਮੀਦਾਰ ਹੱਥ ਖੜਾ ਕਰਕੇ ਦੱਸਦੇ ਕਿ ਸਾਨੂੰ ਮੁਆਵਜ਼ਾ ਦਿੱਤਾ। ਸੈਂਟਰ ਨੇ 3200 ਕਰੋੜ ਰੁਪਈਆ ਦਿੱਤਾ ਕਿ ਜਿੰਨੇ ਵੀ ਰਜਵਾਹੇ ਹੈਗੇ ਹੈ, ਸੂਏ ਹੈ, ਉਹ ਪੱਕੇ ਕਰ ਦਿੱਤੇ ਜਾਣ। ਦੱਸੋ ਜੇ ਤੁਹਾਡੇ ਸੂਏ ਜਾਂ ਤੁਹਾਡੇ ਰਜਵਾਹੇ ਕਿਤੇ ਵੀ ਪੱਕੇ ਹੋਏ ਹੈ। ਮੈਂ ਮਾਝੇ ਦੇ ਵਿੱਚ ਸਾਰੀ ਜਗ੍ਹਾ ਗਿਆ, ਦੁਆਬੇ ਦੇ ਵਿੱਚ, ਮਾਲਵੇ ਦੇ ਵਿੱਚ, ਸਾਰਾ ਪੈਸਾ ਇਹ ਚੋਰ ਖਾ ਗਏ ਹੈ। ਔਰ ਫਿਰ ਆਪਾਂ ਤਿਆਰ ਹੈ ਕਿ ਜੀ ਹੁਣ ਸੁਖਬੀਰ ਆ ਗਿਆ, ਹੁਣ ਅਮਰਿੰਦਰ ਸਿੰਘ ਆ ਗਿਆ, ਚਲੋ ਜੀ। ਮੈਨੂੰ ਗੱਲ ਕਰਨੀ ਨਹੀਂ ਚਾਹੀਦੀ, ਪਰ ਸਤਿਕਾਰਯੋਗ ਸਾਧ ਸੰਗਤ ਜੀ, ਮੈਥੋਂ ਰਿਹਾ ਵੀ ਨਹੀਂ ਜਾਂਦਾ, ਕਿਉਂ ਕਰਕੇ ਮੇਰਾ ਜੀਵਨ ਤੁਹਾਡੇ ਵਰਗਣ ਜਾਂ ਬਿਲਕੁਲ ਪੇਂਡੂ ਰਿਹਾ ਜਾਂ ਬਿਲਕੁਲ ਅੰਗਰੇਜ਼ੀ ਰਿਹਾ। ਅਤੇ ਮੈਂ ਸੱਚੀ ਗੱਲ ਕਰਨ ਤੋਂ ਟਲਦਾ ਨਹੀਂ ਹੈ। ਮੇਰੇ ਨਾਨੀ ਜੀ ਬੜੇ ਸਿਆਣੇ ਸੀਗੇ, ਪਟਿਆਲੇ ਦੇ ਚੰਗੇ ਤਕੜੇ ਰਜਿੰਦਰਾ ਹਸਪਤਾਲ ਦੇ ਵਿੱਚ ਗਏ, ਉੱਥੇ ਇੱਕ ਜਵਾਨ ਬੀਬੀ ਦੇ ਬੱਚਾ ਹੋਣਾ ਸੀ, ਬੀਬੀ ਨੂੰ ਪੀੜਾਂ ਹੋ ਰਹੀਆਂ ਸੀ, ਉਹ ਆਪਣੇ ਖਸਮ ਨੂੰ ਰੋਂਦੀ ਸੀ, ਦਾਦੇ ਮੰਗਾਉਣਿਆਂ ਗਾਲਾਂ ਕੱਢੇ, ਤੇ ਮੇਰੇ ਨਾਨੀ ਜੀ ਕਹਿੰਦੇ ਦਾਦੇ ਮੰਗਾਉਣੀਏ, ਜਦੋਂ ਤੇਰਾ ਬੱਚਾ ਹੋ ਗਿਆ ਫਿਰ ਆਪਣੇ ਖਸਮ ਕੋਲੇ ਜਾ ਕੇ ਸੁਰਖੀ ਤੇ ਸੁਰਮਾ ਪਾ ਕੇ ਮਟਕਾਏਗੀ। ਇਸੇ ਤਰ੍ਹਾਂ ਕਦੇ ਕੈਪਟਨ ਅਮਰਿੰਦਰ ਸਿੰਘ ਨੂੰ, ਕਦੇ ਬਾਦਲ ਨੂੰ, ਕਦੇ ਸੁਖਬੀਰ ਨੂੰ, ਮੈਨੂੰ ਸਮਝ ਨਹੀਂ ਆਉਂਦੀ ਕਿ ਕਦੋਂ ਆਪਾਂ ਬਦਲਾ ਕੇ। ਮੈਂ ਆਪ ਜੀ ਨੂੰ ਮੁਬਾਰਕ ਦਿੰਦਾ, ਸਾਡੇ ਇਲਾਕੇ ਤਰਨ ਤਾਰਨ ਤੋਂ ਮਨਦੀਪ ਕੌਰ ਬੀਬੀ ਚੀਮਿਆਂ ਤੋਂ ਕਾਮਨਵੈਲਥ ਖੇਡਾਂ ਤੇ ਏਸ਼ੀਅਨ ਗੇਮਸ ਦੇ ਵਿੱਚੋਂ ਸੋਨੇ ਦਾ ਤਕਮਾ ਲੈ ਕੇ ਆਈ ਹੈ। ਆਪ ਜੀ ਨੂੰ, ਮੈਨੂੰ, ਸਾਨੂੰ ਸਾਰਿਆਂ ਨੂੰ ਮੁਬਾਰਕ ਹੋਏ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਇਹੀ ਅਰਜ ਕਰਦਾ ਕਿ ਖਾਲਿਸਤਾਨ ਬਣਾਉਣਾ ਬਹੁਤ ਜ਼ਰੂਰੀ ਹੈ। ਇਸਲਾਮਿਕ ਪਾਕਿਸਤਾਨ ਦੇ ਕੋਲੇ ਪਰਮਾਣੂ ਹਥਿਆਰ ਹੈਗੇ ਹੈ, ਹਿੰਦੂ ਰਾਸ਼ਟਰ ਦੇ ਕੋਲੇ ਪਰਮਾਣੂ ਹਥਿਆਰ ਹੈ, ਕੌਮਰੇਡ ਚੀਨ ਦੇ ਕੋਲੇ ਹਥਿਆਰ ਹੈਗੇ ਹੈ ਪਰਮਾਣੂ। ਇਹਨਾਂ ਤਿੰਨਾਂ ਦਾ ਇੱਟ ਕੁੱਤੇ ਦਾ ਵੈਰ ਹੈ। ਸਿੱਖ ਕੌਮ, ਗੁਰੂ ਨਾਨਕ ਸਾਹਿਬ ਕਹਿੰਦੇ ਹੈ, ਨਾ ਅਸੀਂ ਹਿੰਦੂ ਹੈ ਨਾ ਅਸੀਂ ਮੁਸਲਮਾਨ ਹੈ,
ਸਾਧ ਸੰਗਤ ਜੀ, ਹਿੰਦੂ ਤੇ ਮੁਸਲਮਾਨ ਦਾ 1300 ਸਾਲ ਪੁਰਾਣਾ ਇੱਟ ਕੁੱਤੇ ਦਾ ਵੈਰ ਹੈ। ਜੇ ਭਿੜ ਗਏ ਅਸੀਂ, ਸਾਡਾ ਬੀਜ ਵੀ ਨਹੀਂ ਬਚਣਾ। ਅਸੀਂ ਹਿੰਦੂ ਕੌਮ ਤੇ ਮੁਸਲਿਮ ਕੌਮ ਦੇ ਵਿਚਾਲੇ ਫਸੇ ਹੋਏ ਹਾਂ, ਬੀੜੇ ਹੋਏ ਹਾਂ। ਚੀਨ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈ, ਫਿਰ ਆਪਾਂ ਨੂੰ ਅਕਲ ਕਿਉਂ ਨਹੀਂ ਆਉਂਦੀ? ਜੇ ਖਾਲਿਸਤਾਨ ਬਣੂਗਾ, ਇਹਨਾਂ ਦੇ ਵਿਚਾਲੇ ਇੱਕ ਸਟੇਟ ਬਣੂਗੀ ਜਿਹਦੇ ਵਿੱਚ ਹਿੰਦੂ, ਮੁਸਲਮਾਨ, ਈਸਾਈ, ਅਸੀਂ ਉਸ ਤਰ੍ਹਾਂ ਰਹਾਂਗੇ ਜਿਵੇਂ ਲਾਹੌਰ ਦਰਬਾਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਹਕੂਮਤ ਦੇ ਵਿੱਚ ਅਸੀਂ ਵੱਸਦੇ ਸੀਗੇ। ਸਾਨੂੰ ਕਹਿੰਦੇ ਆ ਕਿ ਮਨਮੋਹਨ ਸਿੰਘ, ਅਸੀਂ ਤੁਹਾਡਾ ਪ੍ਰਾਈਮ ਮਿਨਿਸਟਰ ਬਣਾਇਆ। ਮੈਂ ਹਿੰਦੂ ਲੋਕਾਂ ਨੂੰ ਕਹਿੰਦਾ, ਸਾਨੂੰ ਕੋਈ ਨਫ਼ਰਤ ਨਹੀਂ ਹੋਊਗੀ ਜੇ ਹਿੰਦੂ ਪ੍ਰਾਈਮ ਮਿਨਿਸਟਰ ਖਾਲਿਸਤਾਨ ਦਾ ਹੋਊਗਾ ਜਾਂ ਮੁਸਲਮਾਨ। ਪਰ ਗੱਲ ਇਹ ਹੈ ਕਿ ਖਾਲਿਸਤਾਨ ਦੇ ਵਿੱਚ ਅਸੀਂ ਕੁੱਤਿਆਂ ਵਰਗਣ ਨਹੀਂ ਮਾਰੇ ਜਾਵਾਂਗੇ। ਸਾਡੀ ਨਸਲਕੁਸ਼ੀ ਨਹੀਂ ਹੋਊਗੀ, ਕਾਨੂੰਨ ਦਾ ਰਾਜ ਹੋਊਗਾ, ਸਾਡੀਆਂ ਕਾਲੀਆਂ ਸੂਚੀਆਂ ਨਹੀਂ ਬਣਨਗੀਆਂ, ਸਾਨੂੰ ਕੋਈ ਸਤਾ ਨਹੀਂ ਸਕੂਗਾ, ਕੋਈ ਯੁੱਧ ਨਹੀਂ ਹੋਊਗਾ, ਹਿੰਦੂ ਵੀ ਬਚ ਜਾਣਗੇ। ਪੰਜਾਬ ਦਾ ਮੁਸਲਮਾਨ ਬੇਸ਼ੱਕ ਪਾਕਿਸਤਾਨ 'ਚ ਹੈ, ਬੇਸ਼ੱਕ ਹਿੰਦੂ ਪੰਜਾਬੀ ਦਿੱਲੀ ਤੱਕ ਹੈ। ਜਿਹੜਾ ਪਰਮਾਣੂ ਬੰਬ ਹੈ, ਇਹ ਨਹੀਂ ਦੇਖਦਾ ਕਿ ਇਹ ਸਿਰਫ ਸਿੱਖ ਹੀ ਮਰੂਗਾ। ਇਹਦੇ ਵਿੱਚ ਜਿੱਥੇ ਡਿੱਗ ਪਏ, ਹਿੰਦੂ, ਸਿੱਖ, ਮੁਸਲਮਾਨ ਸਾਰੇ ਖਤਮ ਹੋ ਜਾਂਦੇ ਆ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਆਓ ਪ੍ਰਣ ਕਰੀਏ ਅੱਜ ਇਸ ਮਹਾਨ ਧਰਤੀ ਤੋਂ ਕਿ ਖਾਲਿਸਤਾਨ ਤੋਂ ਬਗੈਰ ਸਾਡੀ ਹੋਰ ਕੋਈ ਮੰਗ ਨਹੀਂ ਹੈ। ਦੋਨੋਂ ਹੱਥ ਚੱਕ ਕੇ ਮੈਂ ਇੱਕ ਵਾਰੀ ਨਾਰਾ ਲਾਊਂਗਾ, ਸ਼ੇਰ, ਸ਼ੇਰਨੀ ਦਾ ਬੱਚਾ, ਸ਼ੇਰਨੀ ਕੋਈ ਬੱਚਾ ਦਿੰਦੀ ਹੈ ਤੇ ਜਦੋਂ ਪੇਟ ਦੇ ਵਿੱਚ ਗੜਬੜ ਹੋ ਜਾਂਦੀ ਹੈ ਔਰ ਕਬਜ਼ੀ ਆ ਜਾਂਦੀ ਹੈ, ਫਿਰ ਸਾਰਾ ਜ਼ੋਰ ਲਾਈਦਾ। ਹੁਣ ਜਿਵੇਂ ਕਬਜ਼ੀ ਦੇ ਵਿੱਚ ਜ਼ੋਰ ਲਾਉਂਦੇ ਹੋ, ਉਸੇ ਤਰ੍ਹਾਂ ਜ਼ੋਰ ਲਾ ਕੇ ਤਿੰਨ ਵਾਰੀ ਕਹਿ ਦਿਓ। ਮੈਂ ਕਹੂੰਗਾ ਸਿੱਖ ਕੌਮ ਦੀ ਕੀ ਮੰਗ, ਤੁਸੀਂ ਕਹਿਣਾ ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ। ਸਿੱਖ ਕੌਮ ਦੀ ਕੀ ਮੰਗ? ਸਿੱਖ ਕੌਮ ਦੀ ਕੀ ਮੰਗ? ਆਖਰੀ ਨਾਰਾ, ਕਬਜ਼ੀ ਖਤਮ। ਸਿੱਖ ਕੌਮ ਦੀ ਕੀ ਮੰਗ? ਖਾਲਿਸਤਾਨ ਜਿੰਦਾਬਾਦ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਲੰਗਰ